ਬਾਬੇ ਪਗੜਾ ਪਾਉਂਦੇ ਇੱਕ ਫਰਮਾਇਸ਼ ਲੈ ਆਈ ਤੇ ਇੱਕ ਫਰਮਾਇਸ਼ ਸੱਜਣ ਮੈਨੂੰ ਕਰ ਗਏ ਨੇ ਕੀ ਖੜਿਆ ਮੈਂ ਤੇਰੀ ਹੀਰ ਬਣ ਕੇ ਬਹਿ ਜਾ ਚੁੱਪ ਕਰਕੇ ਮੇਰਾ ਵੀਰ ਬਣ ਕੇ बिलकुल मेरी वोटी ना मिलती कमलिया मैं कि चक्कर च पाते सारा समान ही बदल चढ़िया मेरी शक्ल तेरी बेटी नाल किस तरह मिल सकती है माड़ा मोटा फर्क ही होना कहता वह थोड़ा जहा फर्क है मैं क्या कहता कहते मुछा वा मैं क्या मेरिया ने मुछे ही नहीं कहता वो नहीं है ने कैसे कैसे बंदे मिल जाते हैं चलो खैर एक मैं मान साहब उधर भैनों को पिछे बेनती करनी है कि जिस तरह तुम गा रहे हो गल ना करो वैसे भी सियाने कहते हैं कि चार जनानियां नीचे कट्ठिया होकर बह जाए समझो यहाँ पर नहीं गा करके अच्छा जनानियां कट्ठिया होकर बह जाना इन्होंने कोई होर काम ना मिले एक दिन का सूट ही फड़ के पुछी अगे भैन टहरा पैसे दूजी कहती नहीं पेंसिल ही गल कुछ भी नहीं है भी मिली जाना अच्छा मैं हूँ इन्होंने भैनों में कोई दोष नहीं दिता इन्हें गल् कर रही होनी भी मान साहब बड़ा वधिया गा रहे हैं बड़ा मजा आ रहा या कोई होर घर की गल हो रही होनी है मैं थोड़ा की दसा मेरी अपनी भैन नहीं सॉरी मेरी अपनी वोटी बड़ा बोल तुम कभी मेरे घर आ के वेखो सारे दिन के मेरा मूँह कि आवासी लैन लगे खुले तो खुले नहीं तो मैंने मूँह खोलने का मौका ही नहीं मिलता जे कभी मौका मिल जाता फिर अभी बोलने जोगे नहीं रह जाएंगे आप पांच सात महीने लंघे मान साहब मेरी वोटी ने पता की किया कि करवा चौथ का वर्त रख लिया सवेरे 4:30 बजे साड़ी रसोई के खाली डब्बे खड़कन लग पाए खड़गड़ खड़गड़ खड़ बोल लग गए मेरी नींद खराब हो गई मैं आवाज दी मैं क्या पुष्पा ये की हो रहा कहने की चुप करके सौ जाओ थोड़े स्यापा कर दी सो ये जरा मैं भैन की तवजो बदलने वास्ते गल की सी बाकी वो जी बंदे ने गल की ना उस बंदे तो एक बंद इतने महाराज कितने इतने बड़ा कुछ होता है इतने कौड़ी खेली जाती है इतने हाकी खेली जाती है एक साडा भी स्पोर्ट्समैन है कितने गया आओ देखो ये सारे बठिंडे का स्पोर्ट्समैन है इन्हें बताई दियो महाराज हाँ सियाल कट गया जो सारी जिंदगी घुल घुल के मंगाती इन्हें बीमारी ना कसम नाल ये फर्स्ट आया जी बठिंडे कुत्ते की दौड़ हुई है फर्स्ट सही गल हाकी बड़ी वधिया खेलता जी हाँ हाकी खेलने लगा चार बोले ने अपने वाली कर दिया और मैं क्या उधर क्यों नहीं करता कहता उधर नहीं देते मरवा दे लगा एक बार मैनू कहना मैं बड़ा वधिया गाना मैनू कहने मौका दो मैं लै गया इन्हें गाना शुरू किया उधरों एक बंदे ने रिवाल्वर कट लिया अजकल नवा ही कारोबार फड़ लिया सवेरे सवेरे तुरै जाए मैं
ਭੱਗਿਆ ਕਿੱਥੇ ਚੱਲਿਆ ਕਹਿੰਦਾ ਗੁਰਦੁਆਰੇ ਮੈਂ ਇਹਨੂੰ ਰੁਪਈਏ ਦਿੱਤੇ 50 ਮੈਂ ਕਹਿੰਦਾ ਮੇਰੀ ਵੀ ਅਰਦਾਸ ਕਰਾ ਦੇ ਇਹ ਹੁਣ ਉੱਥੇ ਜਾ ਕੇ ਅਰਦਾਸ ਕਰਾਉਂਦਾ ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਵੱਲੋਂ ਤੈਨੂੰ ਆ ਗਿਆ ਤੇਰੇ ਵੱਲੋਂ ਮੈਨੂੰ ਆ ਗਿਆ ਐਸਾ ਬੰਦਾ ਮੈਂ ਜੇ ਘਰ ਗਿਆ ਮੈਨੂੰ ਕਹਿੰਦਾ ਉਹ ਮਾਰੇ ਬੜੀ ਇੱਜ਼ਤ ਕੀਤੀ ਇਹਨੇ ਮੇਰੀ ਕਹਿੰਦਾ ਇੱਥੇ ਬੈਠੋ ਇੱਥੇ ਬੈਠੋ ਇਹ ਪੱਖੇ ਥੱਲੇ ਬੈਠੋ ਤੁਹਾਨੂੰ ਬੜਾ ਪੁੰਨ ਲੱਗੇਗਾ ਮੈਂ ਕਿਹਾ ਪੱਖੇ ਥੱਲੇ ਬੈਠਣਾ ਮੈਨੂੰ ਕਿਹੜਾ ਪੁੰਨ ਲੱਗ ਜਾਏਗਾ ਕਹਿੰਦਾ ਗੁਰਦੁਆਰੇ ਉਹ ਆ ਕੇ ਜਾਂਦਾ ਮਾਨ ਸਾਹਿਬ ਨੂੰ ਸਮਝਾਓ ਇਹਨੂੰ ਕੋਈ ਸਮਝਾਇਆ ਕਰੋ ਤੁਹਾਡਾ ਪੁਰਾਣਾ ਸਾਥੀ ਹੈ ਕੁੜੀਆਂ ਨੂੰ ਛੇੜਦਾ ਜੀ ਹਾਂ ਮੈਨੂੰ ਕੁੜੀ ਦੇ ਉਲਾਮਾ ਦਿੱਤਾ ਉਹਦੇ ਨੂੰ ਛਿੰਡੇ ਮੈਂ ਕਿਹਾ ਕਿਉਂ ਇਹ ਕਹੀਏ ਨੇ ਮੈਨੂੰ ਛੇੜਿਆ ਮੈਂ ਕਿਹਾ ਕਿਉਂ ਛੇੜਿਆ ਕਹਿੰਦਾ ਮੈਂ ਨਹੀਂ ਛੇੜਿਆ ਮੈਨੂੰ ਛਿੜੀ ਛੜਾਈ ਮਿਲੀ ਹੈ ਅੱਛਾ ਮੂੰਹ ਦੇਖੋ ਇਸ ਬੰਦੇ ਦਾ ਐਸਾ ਮੂੰਹ ਮਾਨ ਸਾਹਿਬ ਜਿਹੜਾ ਵਹਿੰਦਾ ਕਹਿੰਦਾ ਥੜੇ ਮੂੰਹ ਅੱਛਾ ਮੂੰਹ ਜਿਸ ਤਰ੍ਹਾਂ ਦਾ ਵੀ ਹੈ ਕੁੜੀਆਂ ਮਰਦੀਆਂ ਹੀ ਬੜੀ ਹੋਣੇ ਵੈਸੇ ਤੇ ਆਪ ਹੀ ਮਰਿਆ ਵੀ ਅੱਜ ਇੱਕ ਕੁੜੀ ਇਹਨੂੰ ਵੇਖ ਕੇ ਹੌਕੇ ਭਰਨ ਡਈ ਸੀ ਕਹਿੰਦੀ ਹਾਏ ਮੈਂ ਮਰ ਜਾ ਅਜੇ ਤੱਕ ਜਿਉਂਦਾ ਕੁੜੀਆਂ ਮਰਦੀਆਂ ਮੁੰਡੇ ਤੇ ਮਜ਼ਾਕ ਕਰਦੇ ਨੇ ਇਹ ਕਿਤੇ ਠੰਡਾ ਪੀਣ ਲੱਗੇ ਨਾ ਠੰਡਾ ਮਤਲਬ ਕੋਕਾ ਕੋਲੇ ਦਾ ਇਹ ਕਿਤੇ ਕੋਕ ਪੀਣ ਲੱਗੇ ਨਾ ਤੇ ਮੁੰਡੇ ਵਾਜਾ ਦਿੰਦੇ ਨੇ ਵੇਖੀ ਓਏ ਕਿਤੇ ਵਿੱਚ ਨਾ ਡਿੱਗ ਪਈ ਅੱਲਾ ਭੁੱਲਿਆ ਮਾਨ ਸਾਹਿਬ ਉਹਦੀਆਂ ਆਦਤਾਂ ਬੜੀਆਂ ਮਾੜੀਆਂ ਜੇ ਕਿੱਥੇ ਠੀਕ ਹੋ ਗਿਆ ਜੇ ਪਰਸੋਂ ਖੁਸਰੇ ਨੂੰ ਬਿਠਾ ਕੇ ਸਕੂਟਰ ਤੇ ਜਾ ਲਿਆ ਚੰਗਾ ਭਲਾ ਬੰਦਾ ਸ਼ੌਕ ਕਿਹੋ ਜਿਹੜੇ ਤੇਰੇ ਖੁਸਰੇ ਨੂੰ ਸਕੂਟਰ ਤੇ ਬਿਠਾਈ ਫਿਰਦਾ ਮੈਂ ਤਾਂ ਸਕੂਟਰ ਰੋਕਿਆ ਮੈਂ ਕਿਹਾ ਪੁੱਜਿਆ ਗੱਲ ਸੁਣ ਇਹ ਜਿਹਨੂੰ ਪਿੱਛੇ ਬਿਠਾਇਆ ਹੀ ਉਹ ਤੇਰਾ ਕੀ ਲੱਗਦਾ ਕਹਿੰਦਾ ਲੱਗਦਾ ਲੱਗਦਾ ਮੇਰਾ ਕੋਈ ਨਹੀਂ ਜਦੋਂ ਮੈਂ ਬ੍ਰੇਕ ਲਾਉਂਦਾ ਮੇਰੇ ਨਾਲ ਲੱਗਦਾ ਮਗਰ ਬੜਾ ਫਿਰਦਾ ਉਹ ਕਹਿੰਦੀ ਭਾਜੀ ਜਾਣ ਦਿਓ ਕੁੱਤੇ ਗੱਡੀਆਂ ਮਗਰ ਦੌੜਦੇ ਹੀ ਹੁੰਦੇ ਨੇ ਚਲਾ ਥੋੜੀ ਸਕਦੇ ਅੱਛਾ ਬੜੀ ਇੱਜ਼ਤ ਚੀਜ਼ ਬਠਿੰਡੇ ਬੜੀ ਇੱਜ਼ਤ ਕੀ ਇੱਜ਼ਤ ਹੈ ਤੇਰੀ ਅੱਛਾ ਇਹਨਾਂ ਦੀ ਗਲੀ ਲੰਘ ਨਹੀਂ ਸਕਦਾ ਇਹਨਾਂ ਦੀ ਗਲੀ ਨਹੀਂ ਲੰਘ ਸਕਦਾ ਅੱਗੋਂ ਬੰਦ ਦੇ ਨਾ ਅੱਛਾ ਮਾਨ ਸਾਹਿਬ ਆ ਪਿੱਛੇ ਥੋੜੇ ਦਿਨ ਵਿਹਲੇ ਰਹਿਣਾ ਪੈ ਗਿਆ ਸੀ ਇਸ ਬੰਦੇ ਨੇ ਐਸਾ ਕਾਰੋਬਾਰ ਫੜਿਆ ਨਾ 500 ਦੀ ਦਿਹਾੜੀ ਲਾਈ ਹੈ ਇਹਨੇ ਇੱਕ ਸੱਪ ਲੈ ਲਿਆ ਇੱਕ ਬੀਮ ਲੈ ਲਈ ਇਹਨੇ ਜਾਣਾ ਕਿਸੇ ਦੇ ਘਰ ਸੱਪ ਛੱਡ ਦੇਣਾ ਉਹਨਾਂ ਕਹਿੰਦਾ ਸੱਪ ਆ ਗਿਆ ਸੱਪ ਆ ਗਿਆ ਭਾਈ ਲਿਆ ਭਾਈ ਲਿਆ ਇਹਨੇ ਭਾਈ ਵੀ ਆਪੇ ਹੀ ਬਣਿਆ ਹੋਣਾ ਕਿਹੜੀ ਜਗ੍ਹਾ ਵੀਰ ਵਜਾਣੀ ਭੂਆ ਭਾਵਾਂ ਭੂਆ ਕਰਕੇ ਸੱਪ ਫੜਨਾ 500 ਲੈਣਾ ਚਲੋ ਜੀ ਆ ਗਿਆ ਇੱਕ ਦਿਨ ਇਹ ਗਿਆ ਇਹਨੇ ਸੱਪ ਛੱਡਿਆ ਉਹ ਕਹਿੰਦੇ ਸੱਪ ਆ ਗਿਆ ਫੜੋ ਇਹ ਜਾ ਕੇ ਵੀਰ ਵਜਾਣ ਡਿਆ ਭੂਆ ਭੂਆ ਕਰ ਉਹਨੇ ਕੋਲ 2 ਸੱਪ ਆ ਗਏ ਕਹਿੰਦੇ ਆਪਣੇ ਵਾਲਾ ਫੜਿਆ ਕਹਿੰਦਾ ਉਹੀ ਫੜੋ ਕਹਿੰਦਾ ਜੀ ਮੈਂ ਆਪਣਾ ਫੜਦਾ ਤੁਸੀਂ ਆਪਣਾ ਫੜੋ ਅੱਛਾ ਮਾਨ ਸਾਹਿਬ ਜਿਹੜੇ ਸਪੋਰਟਸਮੈਨ ਉਹਨਾਂ ਮੈਂ ਤੁਹਾਨੂੰ ਗੱਲ ਦੱਸਣਾ ਇਹ ਜਿਹੜੇ ਸਪੋਰਟਸਮੈਨ ਸਨ ਇਹਨਾਂ ਦੀ ਇੱਕ ਵਾਰੀ ਵਾਈਫਾਂ ਇਕੱਠੀਆਂ ਹੋ ਗਈਆਂ ਜਨਾਨੀਆਂ ਜਦੋਂ ਜਨਾਨੀਆਂ ਇਕੱਠੀਆਂ ਹੋ ਜਾਂਦੀਆਂ ਨਾ ਬਸ ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੁੰਦਾ ਆਪਣੇ ਘਰ ਵਾਲੇ ਕੀ ਗੱਲਾਂ ਕਰੀ ਜਾਂਦੀਆਂ ਨੇ ਤਰੀਫ ਕਰਦੀਆਂ ਨੇ ਪਤਾ ਨੂੰ ਤਰੀਫ ਕਰਦੀਆਂ ਕੀ ਗੱਲ ਇੱਕ ਜਨਾਨੀ ਨੇ ਕਿਤੇ ਪੁੱਛਿਆ ਕਹਿੰਦੀ ਭੈਣ ਜੀ ਗੱਲ ਸੁਣੋ ਇਹ ਤੁਹਾਡੇ ਉਹ ਆਪਣਾ ਕਿਹੜੀ ਗੇਮ ਖੇਡਦੇ ਨੇ ਕਹਿੰਦੀ ਵੀ ਆਪਣੇ ਤਾਂ ਕ੍ਰਿਕਟ ਖੇਡਦੇ ਨੇ ਕਹਿੰਦੀ ਹਾਏ ਮੈਂ ਮੱਝ ਕ੍ਰਿਕਟ ਬੜੀ ਅੱਛੀ ਗੇਮ ਹੈ ਫਿਰ ਤੇ ਛੱਕੇ ਤਾਂ ਛੱਕਾ ਮਾਰਦੇ ਨੇ ਉਹ ਕਹਿੰਦੀ ਸੁਆਦ ਛੱਕੇ ਤੇ ਛੱਕਾ ਮਾਰਦੇ ਨੇ ਇਹਨਾਂ ਦੇ ਜੋ ਘਰ ਆਉਂਦੇ ਉਹਦੇ ਛੱਕੇ ਛੁੱਟ ਜਾਂਦੇ ਕਈ ਵਾਰੀ ਤਾਂ LBW ਹੋ ਜਾਂਦੇ ਫਿਰ ਦੂਸਰੀ ਨੇ ਪੁੱਛਿਆ ਕਹਿੰਦੀ ਜੀ ਤੁਹਾਡੀ ਕਿਹੜੀ ਗੇਮ ਖੇਡਦੇ ਨੇ ਕਹਿੰਦੀ ਜੀ ਆਪਣਾ ਤਾਂ ਹਾਕੀ ਖੇਡਦੇ ਨੇ ਕਹਿੰਦੀ ਹਾਏ ਬਹੁਤ ਵਧੀਆ ਗੇਮ ਹੈ ਫਿਰ ਤਾਂ ਗੋਲ ਤੇ ਗੋਲ ਕਰਦੇ ਹੋਣੇ ਨੇ ਕਹਿੰਦੀ ਸੁਆਹ ਗੋਲ ਤੇ ਗੋਲ ਕਰਦੇ ਨੇ ਇਹ ਤਾਂ ਘਰ ਆਏ ਆਪ ਹੀ ਗੋਲ ਮੋਲ ਹੋਏ ਰਹਿੰਦੇ ਨੇ ਮੈਂ ਕਦੀ ਸਿੱਧੇ ਹੋਏ ਨਹੀਂ ਵੇਖੇ ਫਿਰ ਤੀਜੀ ਨੇ ਪੁੱਛਿਆ ਕਹਿੰਦੀ ਫਿਰ ਜੀ ਤੁਹਾਡੀ ਕਿਹੜੀ ਗੇਮ ਖੇਡਦੇ ਨੇ ਕਹਿੰਦੇ ਜੀ ਆਪਣੇ ਤਾਂ ਕਬੱਡੀ ਖੇਡਦੇ ਨੇ ਉਹ ਵਿਚਾਰੀ ਜੀ ਆਨੇ ਹੀ ਅੱਡੇ ਹੋਏ ਕਹਿੰਦੀ ਹੈ ਕਬੱਡੀ ਇਹ ਕਿਹੜੀ ਗੇਮ ਹੈ ਉਹ ਕਹਿੰਦੀ ਮੈਨੂੰ ਅੱਜ ਤੱਕ ਆਪ ਨਹੀਂ ਪਤਾ ਲੱਗਾ ਕੌਡੀ ਕੌਡੀ ਕਰਦੀ ਆਉਂਦੀ ਨੇ ਹੱਥ ਲੱਗ ਤੁਹਾਡੇ ਜਾਂਦੇ ਕੈਸੀਆਂ ਕੈਸੀਆਂ ਗੇਮਾਂ ਬਣਾ ਛੱਡੀਆਂ ਜੀ ਸੋ ਇਹ ਮਾਨ ਸਾਹਿਬ ਇਹ ਬੜਾ ਮਾਣ ਸਨਮਾਨ ਇਹਦਾ ਮਹਾਰਾਜ ਟੀਵੀ ਵਾਲੇ ਦੇ ਪਿੱਛੇ ਪੈ ਰਹੇ ਅੱਜ ਕੱਲ੍ਹ ਹਾਂ
ਪਿੱਛੇ ਕੀ ਟੀਵੀ ਵਾਲਿਆਂ ਨੂੰ ਪੈਣਾ। ਸੋ ਇਹ ਬੜਾ ਬੰਦਾ, ਮੈਂ ਤੁਹਾਨੂੰ ਕੀ ਦੱਸਾਂ ਇਹਦੇ ਕਰਤੱਵ। ਇਹ ਪਰਸੋਂ ਚੋਂ ਚਲਾ ਗਿਆ ਉੱਥੇ, ਉਹ ਨਸ਼ਾ ਛਡਾਓ ਨੀ ਕਹਿੰਦਾ, ਭਿਉਂ ਛਡਾਓ, ਸ਼ਰਾਬ ਛਡਾਓ। ਵੀ ਉੱਥੇ ਜਾ ਕੇ ਕਹਿੰਦਾ, ਭਾਜੀ ਤੁਸੀਂ ਸ਼ਰਾਬ ਛਡਾ ਦਿੰਦੇ ਹੋ? ਕਹਿੰਦਾ ਮੇਰੀ ਆਹੋ, ਕਹਿੰਦਾ ਮੇਰੀਆਂ 5 ਪੇਟੀਆਂ ਫੜੀਆਂ ਤੁਸੀਂ ਸਗੋਂ। ਪੇਟ ਖਰਾਬ ਸੀ, ਡਾਕਟਰ ਨੇ ਇਹਨੂੰ ਗੋਲੀਆਂ ਦਿੱਤੀਆਂ, ਕਹਿੰਦਾ ਲਓ ਜੀ ਦਵਾਈ ਦੇਤੀ ਨਾਲ ਪੀਣ ਵਾਲੀ, ਤੁਸੀਂ 2 ਚਮਚ ਸਵੇਰੇ ਲੈਣੀ ਹੈ, 2 ਚਮਚ ਦੁਪਹਿਰ ਨੂੰ, 2 ਚਮਚ ਸ਼ਾਮ ਨੂੰ, 2 ਚਮਚ ਰਾਤ ਨੂੰ। ਇਹ ਕਹਿੰਦਾ ਤੁਸੀਂ ਆਪਣੀ ਦਵਾਈ ਰੱਖਿਓ। ਡਾਕਟਰ ਕਹਿੰਦਾ ਕਿਉਂ? ਕਹਿੰਦਾ ਸਾਡੇ ਕੋਲ ਇੰਨੇ ਚਮਚ ਹੀ ਨਹੀਂ ਹੈਗੇ। ਪਤਾ ਨਹੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ ਇਹ ਮਾਨ ਸਾਹਿਬ। ਇਹਦਾ ਜਿਹੜਾ ਵਿਆਹ ਹੋਇਆ ਨਾ, ਤੁਹਾਨੂੰ ਪਤਾ, ਹੋਏ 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 ਹਾਏ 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 ਹਾਏ। ਉਹਨਾਂ ਨੇ ਜਦੋਂ ਫੋਟੋ ਮੰਗੀ ਨਾ, ਅਸੀਂ ਫੋਟੋ ਭੇਜੇ, ਉਹ ਗੁੱਸਾ ਕਰਦਾ। ਮੈਂ ਕਿਹਾ ਗੁੱਸੇ ਵਾਲੀ ਕਿਹੜੀ ਗੱਲ? ਉਹ ਕਹਿੰਦੇ ਅਸੀਂ ਫੋਟੋ ਮੰਗੀ, ਤੁਸੀਂ ਐਸਰਾ ਭੇਜਤਾ, ਮੁੰਡਾ ਨਜ਼ਰੀ ਨਹੀਂ ਆਉਣ ਗਿਆ। ਫਿਰ 5-7 ਬੰਦੇ ਪਵਾ ਕੇ ਮੇਰਾ ਵਿਆਹ ਕਰਾ ਦਿੱਤਾ। ਇਹ ਵਿਆਹ ਤੇ ਫਿਰ ਮੈਂ ਤੁਹਾਨੂੰ ਦੱਸਿਆ, ਜਦੋਂ ਬਰਾਤ ਗਈ ਹੈ ਨਾ, ਬੜੀ ਕੰਜੂਸੀ ਕੀਤੀ ਇਹਨੇ, ਬੜੀ ਕੰਜੂਸੀ ਕੀਤੀ ਹੈ, ਅਸਤਬਾਜੀ ਨਹੀਂ ਚਲਾਈ, ਸਾਰੀ ਜੰਜ ਮੂੰਹ ਨਾਲ ਹੀ ਕਰਨ ਡਈ ਹੈ। ਬਾਰੀ ਪਸੀ ਖਟਣ ਗਿਆ ਤੇ ਖਟ ਕੇ ਲਿਆਂਦਾ ਘਿਓ, ਭੰਗੜਾ ਤਾਂ ਸੱਜਦਾ ਨੇ ਨੱਚੇ ਮੁੰਡੇ ਦਾ ਘਿਓ। ਬਸ ਫਿਰ ਇਧਰੋਂ ਬੋਲੀ ਪਈ ਹੈ, ਉਧਰੋਂ ਸਾਰਾ ਪਿੰਡ ਹੀ ਨੱਚਿਆ। ਬਹੁਤ ਵਧੀਆ ਬੰਦਾ, ਇਹਦੇ ਨਾਲ ਇੱਕ ਵਾਰੀ ਤਾਲੀ ਹੋਰ ਹੋ ਜਾਏ। ਮਾਨ ਸਾਹਿਬ ਇਹਦੇ ਨਾਲ ਦੇ ਬੰਦੇ ਨਹੀਂ ਜੇ ਬਣਨੇ ਹੋਣ, ਕਿੱਥੋਂ ਬਣਨਗੇ ਮਹਾਰਾਜ ਬੰਦੇ? ਨਾ ਮਸ਼ੀਨਾਂ ਰਹੀਆਂ ਨੇ, ਨਾ ਮਿਸਤਰੀ ਰਹਿ ਭੋਲੇ ਦੇ ਨਾਮ ਦੀ ਤਾਲੀ। ਸੱਚੀ ਬੋਲੀ ਹੈ ਕੋਈ ਕਿਸੇ ਪਾਸੋਂ ਵੀ ਕਿਸੇ ਹੰਕਾਰ ਦੀ ਮਾਤਰਾ ਇਸ ਬੰਦੇ 'ਚ ਨਜ਼ਰ ਆਈ ਹੋਵੇ? ਸਬਰ ਕੀ ਇੰਤਹਾ ਹੋ ਗਈ, ਮਗਰ ਜਿਹਨਾਂ ਅੰਦਰ ਸਬਰ ਹੈ ਉਹਨਾਂ ਨੂੰ ਹੀ ਖਬਰ ਹੈ। ਆਪਣਾ ਆਪ ਮਜ਼ਾਕ ਉਡਾਉਣਾ ਜਿਸ ਨੂੰ ਆਉਂਦਾ ਹੈ, ਉਹ ਦੂਜੇ ਦੀ ਖਿੱਲੀ ਸਜਣਾ ਕਦੋਂ ਉਡਾਉਂਦਾ ਹੈ? ਇਹ ਖੁਸ਼ੀ ਦਾ ਦਾਨ ਹੈ ਬਾਬੇ, ਬਹੁਤ ਵੱਡਾ ਦਾਨ ਹੈ। ਆਪਣਾ ਮਜ਼ਾਕ ਉਡਾ ਕੇ ਕਿਸੇ ਨੂੰ ਖੁਸ਼ੀ ਦੇਣਾ, ਕਿੰਨੀ ਖਲਕਤ ਹੱਸ ਰਹੀ ਹੈ, ਖੁਸ਼ ਹੋ ਰਹੀ ਹੈ, ਔਰ ਘਰ 'ਚ ਜਾ ਕੇ ਖੁਸ਼ ਹੁੰਦੇ ਰਹਿਣਗੇ, ਤੇਰਾ ਚਿਹਰਾ ਦੇਖ ਦੇਖ ਕੇ ਨਾ, ਉਹਨਾਂ ਦੀਆਂ ਅੱਖਾਂ ਸਾਹਮਣੇ ਤੂੰ ਘੁੰਮਦਾ ਰਹੇਗਾ। ਮੇਰੇ ਕੋਲ ਰੱਬ ਨੂੰ ਵੀ ਇੰਨਾ ਯਾਦ ਨਹੀਂ ਕਰਦੇ, ਮੈਂ ਤੈਨੂੰ ਲੈ ਜਾਂਦਾ ਸੜਕ ਤੋਂ, ਕਿਉਂਕਿ ਹਰ ਬੰਦਾ ਹੰਕਾਰ ਨਾਲ ਭਰਿਆ ਹੋਇਆ। ਤੁਸੀਂ ਕਿਸੇ ਨੂੰ ਮਜ਼ਾਕ ਕਰਕੇ ਦੇਖੋ, ਕਿਸੇ ਟਿਕਟ ਲੈ ਲਓ ਤੇ ਮੈਂ ਕਿਉਂ ਵਾਲੀ ਉਤਰ ਜਾਈਏ, ਮੈਂ ਚਲਾ ਜਾਂਦਾ। ਇਹ ਆਪੇ ਹੱਸੀ ਜਾ ਰਿਹਾ ਆਪਣਾ ਮਜ਼ਾਕ, ਕਿਉਂ ਵਾਲੀ ਉਤਰ ਜਾਊਗਾ ਇੱਥੇ ਬਾਦਲ। ਇਹ ਬੜੀ ਬਾਤ ਹੈ, ਸਾਹਿਬ ਦਾ ਪ੍ਰੋਗਰਾਮ ਦੇਖ।